ओ जुगनी मेरी छोरी सै, तैं ओदे वास्ते परेशान होना बंद कर दे। ਉਹਨੇ ਆਪਣੀ ਤਿਆਰੀ ਕਰ ਵੀ ਲਿੱਤੀ ਹੋਣੀ ਹੈ। ਉਹਦੇ ਲਈ ਤਾਂ ਮੈਨੂੰ ਅੱਜ ਤੱਕ ਕੋਈ ਚਿੰਤਾ ਨਹੀਂ ਰਹਿੰਦੀ। ਹੁਣ ਤਾਂ ਮੈਨੂੰ ਉਹਦੀ ਨਹੀਂ ਬਲਕਿ ਤੇਰੀ ਚਿੰਤਾ ਰਹਿੰਦੀ ਹੈ। ਤੂੰ ਮੈਨੂੰ ਛੇਤੀ ਇਸ ਕਰਕੇ ਬੁਲਾ ਰਹੀ ਹੈ ਨਾ ਕਿ ਜੇ ਮੈਂ ਟਾਈਮ ਸਿਰ ਨਾ ਆਇਆ ਤਾਂ ਟੱਚੀ ਬੰਦ ਨਹੀਂ ਹੋਣਾ ਜੁਗਨੀ ਦਾ। ਤਾਂ ਇੰਨਾ ਸਮਾਨ ਉਹਦੇ 'ਚ ਪਾ ਦਿੱਤਾ ਹੋਣਾ। ਮੈਂ ਤੈਨੂੰ ਮਨਾ ਨਹੀਂ ਕਰਦਾ। ਮਾਂ ਦਾ ਪਿਆਰ ਹੈ, ਮਾਂ ਦਾ ਦਿਲ ਹੈ। ਤੇ ਕੀ ਕਰੀਏ, ਸਾਡੀਆਂ ਬੇਟੀਆਂ ਹੈ ਹੀ ਇੰਨੀਆਂ ਪਿਆਰੀਆਂ ਹੈ ਨਾ। ਕੀ ਕਰੀਏ ਯਾਰ, ਆਪਣੇ ਤੋਂ ਦੂਰ ਭੇਜਣ ਵਾਸਤੇ ਦਿਲ ਵੀ ਤੇ ਦੁੱਖ ਸੇ ਨਾ। ਪਰ ਭੇਜਣਾ ਤਾਂ ਪਵੇਗਾ। ਹੁਣ ਜੁਗਨੀ ਛੋਟੀ ਨਹੀਂ ਵੱਡੀ ਹੋ ਗਈ ਸੈ, ਸਮਝਦਾਰ ਹੋ ਗਈ ਸੈ। ਤੇ ਕੱਲ ਨੂੰ ਉਹਦਾ ਵਿਆਹ ਵੀ ਕਰਨਾ ਹੈ, ਫਿਰ ਵੀ ਤਾਂ ਭੇਜਣਾ ਪਊਗਾ। ਇਹ ਦੁਨੀਆ ਦੀ ਰੀਤ ਹੀ ਐਸੀ ਹੈ। ਇਸ ਦੁਨੀਆ ਦੀ बेटियां पढ़ लिख ली, अब कमाण जा रही सर, कितने दूर नौकरी लगेगी, फिर दूर जाएगी। ये तो चलते ही रहना। तू फिक्र ना करया कर।